पहली बारी गुरमुख आए होंगे ने उन्होंने भी बेनती है कि अपने घर जाके सिमरन करना है। पैन लग्या भी सिमरन करद्या ने सौना है तो जो सवेरे उठना उदों भी सिमरन करके फिर उठना। घर के मैंबर जिहड़े नहीं आ सकते चाहे वह बच्चे ने चाहे बजुर्ग ने सारिआं दा भला होवे ते आपां उन्हां नूं भी सिमरन करवाउणा क्योंकि ये सिमरन जो है इहनूं कहिंदे ने प्रभु का सिमरन सब ते उच्चा ते सिमरन सुख दिंदा है। कहिंदे सिमरो सिमर सिमर सुख पावो कल कलेष तन मह मिटाओ दुख दूर हो जाते ने तन दे भी ते मन दे भी। सिमरन करन दे नाल नाम प्रगट हो जाता है उन्दे नाल फिर सानू सिद्धि भी सुख मिलता है। हुण गुरमुख प्यारिओ काफ़ी समा जदों मैं इधर नहीं सी बाणी तां पढ़दे सी गुरु घर जांदे सी पर मन च एक सवाल आउंदा हुंदा सी। उह सवाल कल भी इत्थे बीबी ने विचार मेरे नाल कीती सी भी आपां आए संसार ते इहदों पहलां माँ प्यो आए अपने उदू पहला दादा दादी फिर गां पड़दादा इस तरह बैग पिछे चले जाइए। मन में ख्याल आना भी शुरू कितों होया काम मेरे मन च यह आता स्टार्टिंग कितों हुई फिर ये किसी तो जवाब नहीं मिलया। जवाब मिलया तो फिर गुरमुखा ने भाई साहब भाई सेवा सिंह दरमाला जी ने गुरबाणी गुरु के दसिया भी इस तरह शुरुआत हुई तो शुरुआत एक तो हुई कितों हुई जी एक तो अकाल पुरख वाहिगुरु जी एक हन सभना जियाँ का एक दाता सो मैं विसर ना जाई करन कारण प्रभ एक है दूसर ना ही कोई। जदों मालक एक है नहीं गा मालक बनया होया एक नहीं गा वह दस्या है भी मालक एक ही है तो जो मालक है वह किस तरह का है वह प्रकाश है की है जी प्रकाश मान मालक वह एक ही है। जदों प्रकाश जी के विचों आवाज़ आई धमाका होया उन्हों शब्द कहा गया भी शब्द गजया शब्द होया उस शब्द तो उन्हों नाम कह दिता। इस करके महाराज कहते नाम के तारे सगले जंत नाम के तारे खंड ब्रह्म। ये नाम तो फिर अगे किवें संसार की शुरुआत हुई नाम के उपर पहला नाम के उपर सूखम आकार दिता की दिता जी सूखम आकार फिर उन्दे उत्ते काया दा आकार दिता सूखम मूर्त नाम निरंजन काया का आकार। ये शरीर की गल होगी नाम के उपर सूखम आकार उन्दे उत्ते काया दा आकार। हुण जिहड़ा मन सी मन नूं नेत्रां दे विच बा दिता गया ते हिसाब किताब सारा सवासां दी गिनती समा वह किनू दिता गया मन नू दिता गया भी आ तेनों श्वास देन लगे हाँ आ समा देन लगे हाँ इस समय दे विच इन्ने श्वासां दे धन दे होंदिया होंदिया तुसी मैनू मिलना है वापस मेरे कोल आना। लेकिन खेड दे विच मन बिजी हो गया एक शरीर चो दूसरे शरीर च चला गया 84 लाख जून दे विच पै गया मतलब कि खेड दे विच अगे दी अगे चला गया वापस नहीं गया जिथों ये चलिया सी उत्थे नहीं गया। ते सुन दे विचों 5 तत् प्रगट कीते 5 तत्तां तो मन दा जन्म कराया गया ते मन मालक दा बच्चा ते हुण मालक ने मन बच्चे नूं आप दे नाल विछोड़ना सी फिर खेड किवें शुरू कीता फिर पौण द्वारा नाम प्रगट होया फिर नाल पौण पैदा होई पौण तो पाणी फिर पौण पाणी तो अग प्रगट होई ये सूखम जिहड़े सी तत् तैयार हुए। ठीक है साचे ते पवना पिया पवने ते जल होए जल ते त्रै पवन साजिए घट घट जोत समोए। उस तो बाद फिर धरती तैयार करनी सी धरती तैयार करन वास्ते निशानदेही कीती गई जिथे सच सी ते नाम सी ते पौण पाणी आपस च जदों मिक्स होए पौण पाणी आ गया ते इत्थे तंदूकारा हो गया वो तंदूकारे दे विच सच भी मौजूद आ मालक
ਨਾਮ ਵੀ ਉਹਦੀ ਆਵਾਜ਼ ਵੀ ਮੌਜੂਦ ਆ ਅਤੇ ਪੌਣ ਪਾਣੀ ਅੱਗ ਵੀ ਮੌਜੂਦ ਆ। ਇਹ ਧੁੰਦੂਕਾਰੇ ਦੇ ਵਿੱਚੋਂ ਫਿਰ ਨਿਸ਼ਾਨਦੇਹੀ ਕੀਤੀ ਸੀ, ਇੱਕ ਉੱਪਰ ਨਿਸ਼ਾਨ ਲਾਇਆ, ਇੱਕ ਥੱਲੇ ਲਾਇਆ। ਉੱਪਰਲੇ ਨਿਸ਼ਾਨ ਨੂੰ ਆਕਾਸ਼ ਦਾ ਨਾਂ ਦਿੱਤਾ ਗਿਆ, ਥੱਲੜੇ ਨੂੰ ਪਤਾਲ ਦਾ ਨਾਂ ਦਿੱਤਾ ਗਿਆ। ਹਜੇ ਧਰਤੀ ਨਹੀਂ ਬਣੀ, ਹਜੇ ਧਰਤੀ ਨਹੀਂ ਬਣੀ। ਹੁਣ ਇੱਥੇ ਧਰਤੀ ਕਿਵੇਂ ਬਣੀ ਉਹ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਵੀ ਧਰਤੀ ਪੌਣ ਪਾਣੀ ਅਗਨੀ ਪਤਾਲ ਤਿਸਵੇਂ ਧਰਤੀ ਥਾਪ ਰੱਖੀ ਧਰਮਸਾਲ। ਇਹ ਪੰਜਾਂ ਤੱਤਾਂ ਨੂੰ ਜਦੋਂ ਤਿਆਰ ਇਕੱਠਾ ਕੀਤਾ ਅਤੇ ਧਰਤੀ ਤਿਆਰ ਹੋਈ, ਜਦੋਂ ਫਿਰ ਸਾਨੂੰ ਤਿਆਰ ਕੀਤਾ ਉਦੋਂ ਫਿਰ ਪਤਾਲ ਦਾ ਤੱਤ ਛੱਡ ਕੇ ਧਰਤੀ ਨੂੰ, ਜਿਹੜੀ ਮਿੱਟੀ ਦਾ ਤੱਤ, ਧਰਤੀ ਮਤਲਬ ਮਿੱਟੀ ਦਾ ਤੱਤ, ਇਹ ਤੱਤ ਲੈ ਕੇ ਫਿਰ ਸਾਡੇ ਜਿਹੜੇ ਸੀਗੇ ਸਰੀਰ ਉਹ ਤਿਆਰ ਕੀਤੇ ਗਏ। ਪੰਜ ਤੱਤ ਕੋ ਤਨ ਰਚਿਓ ਜਾਣੋ ਚਤੁਰ ਸੁਜਾਨ। ਇਸ ਤਰ੍ਹਾਂ ਫਿਰ ਇਹ ਸ਼ੁਰੂਆਤ ਹੋਈ, ਜਿਹਨੂੰ ਆਪਾਂ ਕਹਿੰਦੇ ਵੀ ਆਪਣੀ ਬੈਕਗਰਾਊਂਡ, ਆਪਾਂ ਸ਼ੁਰੂ ਕਿੱਥੋਂ ਹੋਏ। ਆਪਾਂ ਸਾਰੇ ਅਸੀਂ ਸ਼ੁਰੂ ਹੋਏ ਹਾਂ ਅਤੇ ਮਾਲਕ ਦੇ ਬੱਚੇ ਹਾਂ, ਅਤੇ ਮਾਲਕ ਦੀ ਇੱਛਾ ਉਹ ਜਿੰਨੀ ਦੇਰ ਮਰਜ਼ੀ ਖੇਡ ਖਿਡਾਏ, ਜਦੋਂ ਮਰਜ਼ੀ ਖੇਲ ਸਮਾਪਤ ਕਰ ਦੇਵੇ। ਉਹਦੀ ਇੱਛਾ ਹੈ, ਜਿੰਨੀ ਦੇਰ ਉਹਦਾ ਮਨ ਉਹ ਖੇਡ ਦੇਖ ਰਿਹਾ ਅਤੇ ਜਦੋਂ ਉਹਨੇ ਸਮਾਪਤ ਕਰਨਾ, ਕਿਹੜਾ ਕਿਸੇ ਨਾਲ ਮੀਟਿੰਗ ਕਰਨੀ ਆ, ਬਸ ਉਹ ਬੋਲਣਾ ਬੰਦ ਕਰ ਦੇਣਾ। ਨਾਮ ਮਾਲਕ ਦੀ ਆਵਾਜ਼ ਸੀ, ਉਹ ਵਿੱਚੇ ਸਮਾ ਜਾਣਾ ਨਾਮ, ਅਤੇ ਸਾਰਾ ਕੁਛ ਹਿਲਜੁਲ ਜਾਣਾ। ਫਿਰ ਨਾ ਪੌਣ ਰਹਿਣੀ ਆ, ਨਾ ਪਾਣੀ ਰਹਿਣਾ, ਹੈ ਨਾ ਨਾਮ ਰਹਿਣਾ, ਫਿਰ ਕੀ ਰਹਿਣਾ, ਪ੍ਰਕਾਸ਼ ਹੀ ਪ੍ਰਕਾਸ਼ ਰਹਿਣਾ, ਸੱਚ ਹੀ ਸੱਚ ਰਹਿਣਾ। ਸਮਝ ਲੱਗੀ ਜੀ ਥੋੜ੍ਹੀ ਜਿਹੀ? ਇਸ ਤਰ੍ਹਾਂ ਆਪਣੀ ਸਾਰਿਆਂ ਦੀ ਉੱਥੋਂ ਹੀ ਸ਼ੁਰੂਆਤ ਹੋਈ ਆ, ਜਿੱਥੋਂ ਸ਼ੁਰੂਆਤ ਹੋਈ ਆਪਣੀ, ਉਹਨੂੰ ਆਪਾਂ ਕਹਿੰਦੇ ਹਾਂ ਵੀ ਆਪਣਾ ਮੂਲ ਸਿਰਾ, ਧੁਰ ਸਿਰਾ ਕਹਿ ਦਿੰਦੇ ਆਪਾਂ, ਹੈ ਨਾ। ਜਿਹਨੂੰ ਆਪਾਂ ਕਹਿੰਦੇ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਜਿੱਥੋਂ ਬਾਣੀ ਆਈ ਹੈ ਅਸੀਂ ਉੱਥੇ ਜਾਵਾਂਗੇ, ਫਿਰ ਸਾਡੀਆਂ ਸਾਰੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਮਿਟ ਜਾਣਗੀਆਂ। ਅਤੇ ਜਿੰਨੀ ਦੇਰ ਅਸੀਂ ਉੱਥੇ ਨਹੀਂ ਜਾਵਾਂਗੇ ਅਤੇ ਉੰਨੀ ਦੇਰ ਚਿੰਤਾਵਾਂ ਮਿਟਣਗੀਆਂ ਨਹੀਂ। ਧੁਰ ਸਿਰਾ ਮਾਲਕ, ਮਾਲਕ ਕੋਲ ਜਾਵਾਂਗੇ ਤਾਂ ਉੱਥੋਂ ਬਾਣੀ ਆਈ ਹੈ। ਅਤੇ ਗੁਰਬਾਣੀ ਗੁਰੂ ਖੇਡ ਸਮਝਾ ਰਹੇ ਨੇ ਚੌਥੇ ਪਦ ਦਾ। ਆਪਾਂ ਖੇਡ ਸਮਝ ਕੇ, ਗੁਰਬਾਣੀ ਗੁਰੂ ਨੂੰ ਸਮਝ ਕੇ, ਪੜ੍ਹ ਕੇ ਸਮਝ ਕੇ, ਸੁਣ ਕੇ ਸਮਝ ਕੇ, ਚਾਹੇ ਪੜ੍ਹ ਕੇ ਸਮਝ ਲਓ ਚਾਹੇ ਸੁਣ ਕੇ ਸਮਝ ਲਓ, ਪ੍ਰੈਕਟੀਕਲ ਕਰਕੇ ਸੱਚੀ ਮੁੱਚੀ ਮਾਲਕ ਨੂੰ ਮਿਲੋ। ਆਪਾਂ ਸੱਚੀ ਮੁੱਚੀ ਮਾਲਕ ਨੂੰ ਮਿਲਣਾ, ਆਹ ਤੁਹਾਡੇ ਆਪਣੇ ਸਾਰਿਆਂ ਦੇ ਸਾਹਮਣੇ ਮਾਲਕ ਆ। ਇੱਕ ਪਾਸੇ ਤਾਂ ਆਪਾਂ ਪਹਿਲਾਂ ਕਹਿੰਦੇ ਸੀ ਇੱਕ ਵਾਰੀ ਮਿਲ ਜਾਵੇ, ਇੱਕ ਵਾਰੀ ਦੇਖ ਲਈਏ, ਹੁਣ ਦੇਖ ਵੀ ਲਿਆ, ਹੁਣ ਫਿਰ ਪਤਾ ਨਹੀਂ ਕੀ ਰਹਿ ਗਈ ਕਮੀ, ਹੈ ਨਾ। ਕਮੀ ਕੀ ਰਹਿ ਗਈ? ਇਹ ਖੇਡ ਆ। ਕੀ ਆ ਜੀ? ਕਾਲ ਨੇ ਸਾਨੂੰ ਯਾਦ ਨਹੀਂ ਆਉਣ ਦੇਣੀ, ਠੀਕ ਹੈ ਨਾ। ਹੁਣ ਦੇਖੋ, ਵੇਖ ਤਾਂ ਲਿਆ ਹੀ ਹੈ ਨਾ, ਅਤੇ ਹੁਣ ਦੇਖਿਆ ਅਤੇ ਫਿਰ ਵੀ ਨਾ ਦੇਖੀਏ ਤਾਂ ਫੇਸ ਤਾਂ ਕਰਦੀ ਹੈ। ਪਹਿਲਾਂ ਤਾਂ ਆਪਾਂ ਕਹਿੰਦੇ ਇੱਕ ਵਾਰੀ ਦਿਸ ਜੇ, ਫਿਰ ਨਹੀਂ ਮੈਂ ਛੱਡਦਾ, ਹੈ ਨਾ। ਹੁਣ ਦੇਖ ਵੀ ਲਿਆ ਫਿਰ ਵੀ, ਹੈ ਨਾ, ਕੀ ਕਹਿ ਦਿੰਦੇ, ਕੌਲੋਂ ਹੋ ਜਾਂਦੀ ਹੈ ਨਾ। ਕੌਲੋਂ ਹੁੰਦੀ ਨਹੀਂ, ਉਹ ਪੰਜ ਜਣੇ ਮੱਤ ਮਾਰ ਦਿੰਦੇ ਆ, ਹੈ ਨਾ, ਉਹ ਭੁਲਾ ਦਿੰਦੇ ਆ। ਸੋ ਮਾਲਕ ਕਿਰਪਾ ਕਰੇ, ਮਾਲਕ ਨੂੰ ਆਪਾਂ ਬੇਨਤੀ ਕਰੀਏ, ਸੱਚੇ ਪਾਤਸ਼ਾਹ ਇਹਨਾਂ ਪੰਜਾਂ ਨੇ ਤਾਂ ਮੱਤ ਮਾਰਨੀ ਆ, ਤੁਸੀਂ ਕਿਰਪਾ ਕਰੋ, ਤੁਸੀਂ ਦਰਸ਼ਨ ਦਿੰਦੇ ਰਿਹਾ ਕਰੋ, ਤੁਸੀਂ ਸਾਹਮਣੇ ਆ ਰਿਹਾ ਕਰੋ, ਹੈ ਨਾ। ਅਤੇ ਜਦੋਂ ਸਾਹਮਣੇ ਆਏਗਾ ਤਾਂ ਆਪੇ ਹੀ ਆਪਣਾ ਮਨ ਟਿਕੇਗਾ ਉੱਥੇ, ਠੀਕ ਹੈ ਨਾ। ਅਤੇ ਜਿੰਨੀ ਦੇਰ ਸਾਹਮਣੇ ਨਹੀਂ ਆਉਂਦਾ ਉੰਨੀ ਦੇਰ ਟਿਕਦਾ ਨਹੀਂ। ਦੇਖੋ ਕਿੰਨੀ ਛੇਤੀ ਟਿਕਦਾ ਵਾਹਿਗੁਰੂ, ਤੁਸੀਂ ਦ੍ਰਿਸ਼ਟੀ ਬਣਾ ਕੇ ਦੇਖੋ, ਉਦੋਂ ਹੀ ਟਿਕ ਜਾਂਦਾ। ਆਉਂਦਾ ਕੋਈ ਖਿਆਲ ਨਹੀਂ, ਮਾੜੀ ਜਿਹੀ ਅੱਖ ਬਣਾ ਕੇ ਦੇਖੋ, ਉਦੋਂ ਹੀ, ਕੋਈ ਫੁਰਨਾ ਨਹੀਂ, ਕੋਈ ਖਿਆਲ ਨਹੀਂ, ਕੋਈ ਸੋਚ ਨਹੀਂ, ਇਹ ਭਰੋਸਾ ਰੱਖੋ, ਠੀਕ ਹੈ।